साल दे से जदों 3-4 साल दे जदों पाकिस्तान बनिया। हाँ बिल्कुल ठीक पाकिस्तान तो, लेकिन छोटी छोटी मेमोरीज याद हैगियां ने। मेरे डैडी लाहौर सीगे एंड उन्होंने की करना कि आना जिसले दुकान बंद करके तब बर्फी का डूना लेना मेरे वास्ते। अच्छा जी। एंड वो बर्फी का डूना मैं किले ने खाना है, एक बड़ा भरा सीगा एक छोटा सीगा, मैं किसी नूं नहीं दिंदा हा, मैं किले ने खाना। नतीजा क्या निकलिया कि मेरा लीवर खराब हो गया बर्फी नाल लीवर खराब हो गया। चलो उस दिन पता नहीं की दवाइयां दित्तियां जी, किदा ने किदा ठीक हो गया, लेकिन आज मैं बर्फी नहीं खांदा। उस तो बार बर्फी बंद ही कर दी। बर्फी मतलब कि बाद जल्द मैं योग च आ गया ना, उस वेले मैं बर्फी बंद कर दी। कोई भी कॉन्सनट्रेटेड चीज जड़ी हैगी है मैं नहीं खांदा। ठीक। अच्छा दसो लाहौर दियाँ कि यादा थोड़ी बहुत मैं घर से ये नहीं पता ਕਿਹੜੇ ਮਹੱਲੇ ਸੀ ਘਰ ਤੁਹਾਡਾ? 36 ਗਲੀ ਸੀਗੀ, ਕੋਈ 36 ਗਲੀ ਕਹਿੰਦੇ ਸੀ, 36 ਗਲੀ 'ਚ ਹੁੰਦਾ ਸੀਗਾ ਲਾਹੌਰ ਦੇ ਵਿੱਚ ਹੀ 36 ਗਲੀ, ਮਾਈ ਸਰੂਪੋ ਦਾ ਮਹੱਲਾ। ਅੱਛਾ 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 ਮਾਈ ਸਰੂਪੋ ਦਾ ਮਹੱਲਾ 36 ਗਲੀ ਐਂਡ ਉਹ ਉੱਥੇ ਸੀਗੇ ਅਸੀਂ। ਮੰਦਰ ਕਿਹੜਾ ਪੈਂਦਾ ਸੀ ਨੇੜੇ? ਮੰਦਰ ਦੀ ਨਹੀਂ ਮੈਨੂੰ ਯਾਦ ਹੈਗਾ, ਉੱਥੇ ਇੱਕ ਸਰਦਾਰ ਜੀ ਸੀਗੇ, ਉਹਨਾਂ ਕੋਲ ਬੁਲਟ ਸੀਗਾ ਉਸ ਵੇਲੇ ਬੁਲਟ ਸਟਾਰਟ ਕਰਨਾ, ਠਾ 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 ਕਰਕੇ ਚਲੇ ਜਾਣਾ ਬਾਹਾਂ ਚੌੜੀਆਂ ਕਰਕੇ, ਉਹ ਮੈਨੂੰ ਸੀਨ ਯਾਦ ਆ ਯਾਦ ਆ। ਉੱਥੇ ਮੰਦਰ ਵੀ ਸੀਗਾ ਲੇਕਿਨ ਨਾਂ ਦਾ ਕੀ, 4 ਸਾਲ ਦਾ ਬੱਚਾ ਕੀ ਪਤਾ ਹੈਗਾ ਕਿ ਉਸ ਵੇਲੇ ਰੌਲੇ ਰੱਪੇ ਤਾਂ ਪਹਿਲੇ ਪੈ ਗਏ ਸੀਗੇ। ਅੱਛਾ ਫਾਦਰ ਸਾਹਿਬ ਕੀ ਕਰਦੇ ਸਨ ਉੱਥੇ? ਫਾਦਰ ਸਾਹਿਬ ਦੀ ਉੱਥੇ ਦੁਕਾਨ ਸੀਗੀ ਸਟੇਸ਼ਨਰੀ ਦੀ, ਅਤੇ ਜਿਹੜਾ ਕਿ ਸਟੇਸ਼ਨਰੀ ਦੁਕਾਨ ਵੀ ਸੀਗੀ ਅਤੇ ਬੈਂਕ ਬੈਲੈਂਸ ਵੀ ਸੀਗਾ। ਲੇਕਿਨ ਜਿੱਲਾ ਰੌਲਾ ਪੈ ਗਿਆ, ਛੱਡੋ ਮਾਸਟਰ ਜੀ ਟਿਊਸ਼ਨ ਵੀ ਪੜ੍ਹਾਉਂਦੇ ਸੀਗੇ ਅਤੇ ਡੈਡੀ ਮੇਰੇ ਉਹਨਾਂ ਨੂੰ ਮਾਸਟਰ ਜੀ ਕਹਿੰਦੇ ਸੀ, ਤਾਂ ਕਹਿੰਦੇ ਸੀ ਕਿ ਮਾਸਟਰ ਜੀ ਤੁਸੀਂ ਜਾਓ, ਇੱਥੇ ਵੱਢ ਟੁੱਕ ਹੋਣੀ ਹੈਗੀ, ਸ਼ੁਰੂ ਹੋ ਜਾਣੀ ਹੈ। ਹਾਂ, ਅਤੇ ਤੁਸੀਂ ਬੱਚਿਆਂ ਨੂੰ ਛੱਡ ਆਓ। ਡੈਡੀ ਨੇ ਸਾਨੂੰ ਪਿੰਡ ਛੱਡਤਾ, ਆਪੇ ਫਿਰ ਪਹੁੰਚ ਗਏ ਕਿ ਬਿਜ਼ਨਸ ਸੀਗਾ। ਉਹ ਅਖੀਰ 'ਚ ਆ ਕੇ ਜਦੋਂ ਰੌਲਾ ਪੈ ਗਿਆ ਅਤੇ ਜਿੱਦਾਂ ਸੀਗਾ ਉੱਦਾਂ ਹੀ ਛੱਡਿਆ, ਬੈਂਕ ਬੈਲੈਂਸ ਵੀ ਛੱਡਿਆ ਅਤੇ ਇੱਥੇ ਪਹੁੰਚ ਗਿਆ, ਬਚ ਕੇ ਆ ਗਏ। ਬਿਲਕੁਲ। ਹਾਂ, ਇੱਥੇ ਦੀ ਬੈਂਕ ਬੈਲੈਂਸ ਰਿਹਾ ਉਸੇ ਬੈਂਕ ਉੱਥੇ ਹੀ ਰਿਹਾ ਪਤਾ। ਇੱਥੇ ਦੀ ਕਰ ਕਿ ਡੈਡੀ ਆਪਣੇ ਥੱਲੇ ਫਰਜ਼ ਖੜੇ ਸੀਗੇ ਅਤੇ ਬਾਹਰ ਗੇਟ ਬੰਦ ਸੀਗਾ ਕਿਉਂਕਿ ਮੁਸਲਮਾਨਾਂ ਦਾ ਘਰ ਸੀਗਾ ਅਤੇ ਉੱਥੇ ਉਹਨਾਂ ਨੇ ਕਿਹਾ ਕਿ ਮਾਸਟਰ ਜੀ ਕੀ ਕਰਦੇ ਹੋ, ਉਹ ਉੱਪਰ ਆ ਜਾਓ। ਮਾਸਟਰ ਜੀ ਨੇ ਦੇਖਿਆ ਇੱਦਾਂ ਹੱਥ ਕਿਤਾ, ਹੱਥ ਉੱਪਰ ਕਰੋ। ਉਹਨਾਂ ਨੇ ਹੱਥ ਉੱਪਰ ਕੀਤੇ, ਉਹਨਾਂ ਨੇ ਉੱਪਰ ਨੂੰ ਖਿੱਚ ਲਿਆ। ਅੱਛਾ ਜੀ। ਮੁਸਲਮਾਨਾਂ ਦਾ ਘਰ ਸੀਗਾ, ਡੈਡੀ ਬਚ ਗਏ ਸੀ। ਫਿਰ ਰਾਤੋਂ ਰਾਤ ਕਿੱਦਾਂ ਨਾ ਨਿਕਲ ਗਏ, ਨਿਕਲ ਆਏ, ਪਹੁੰਚ ਕੇ ਘਰ ਪਹੁੰਚ ਗਏ ਸੀ, ਸੇਫ ਹੋ ਗਏ ਸੀ ਕਿਉਂਕਿ ਪਾਪੂਲਰ ਸੀਗੇ। ਸਟੇਸ਼ਨਰੀ ਦੁਕਾਨ ਤਾਂ ਸੀਗੀ, ਬੱਚਿਆਂ ਨੂੰ ਉਹਨਾਂ ਮੁਸਲਮਾਨਾਂ ਬੱਚਿਆਂ ਨੂੰ ਪੜ੍ਹਾਉਂਦੇ ਸੀਗੇ ਐਂਡ ਮਾਸਟਰ ਜੀ ਕਹਿੰਦੇ ਸੀ ਉਹਨਾਂ, ਤਾਂ ਉਸ ਵੇਲੇ ਤਾਂ ਬੱਚੇ ਪਏ ਨੇ, ਅਸੀਂ ਤਾਂ ਪਹਿਲੇ ਘਰ ਆ ਗਏ ਸੀ। ਧੁੰਦਲੀਆਂ ਯਾਦਾਂ ਹੈ, ਬੱਚੇ ਨੂੰ ਕੀ ਯਾਦ ਰਹਿੰਦਾ ਹੈਗਾ, ਲੇਕਿਨ ਇੰਨਾ ਜ਼ਰੂਰ ਬੁਲਟ ਯਾਦ ਹੈ, ਮੰਦਰ ਦੇ ਕੋਲ ਸੀਗਾ, ਮਾਈ ਸਰੂਪੋ ਦੀ ਗਲੀ ਸੀਗੀ।